ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਤੁਹਾਡਾ ਸਭ ਦਾ ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਜਣੇ ਠੀਕ ਤੇ ਅੱਜ ਨਾ ਮੈਂ ਬਹੁਤ ਖੁਸ਼ ਹਾਂ ਕਿਉਂਕਿ ਅੱਜ ਮੈਂ ਇੱਕ ਬਹੁਤ ਹੀ ਵਧੀਆ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਕਿ ਮੈਂ ਨਾ ਅੱਜ ਬੁਟੀਕ 'ਚ ਆਈ ਹਾਂ ਉਹ ਵੀ ਆਪਣੇ ਬੁਟੀਕ 'ਚ ਤੇ ਜਿਵੇਂ ਦੇਖ ਰਹੇ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ ਹਨਾ ਤੇ ਮਾਫ ਕਰਿਓ ਮੈਂ ਤੁਹਾਨੂੰ ਇੰਨੇ ਟਾਈਮ ਬਾਅਦ ਦੱਸ ਹਾਂਜੀ ਮਾਫ ਕਰਿਓ ਜੀ ਅਸੀਂ ਕੀ ਪੁੱਛਦੇ ਹਾਂ ਇਹ नहीं दीदी ये बुटीक अपना नहीं है का? अपनी बुटीक है जी। अच्छा फिर तुसी मेनू आप ही तो क्या कि अपने बुटीक ते आओ फिर भी मैं हूं सूट तुसी मेनू दिखाओगे अपने बुटीक है जी आप दिखाओगे जी सुनो दसो जी किस तरह के सूट चाहिए सूट तो दीदी मैं दस दिनी हां पर माफ करो जी वो थोड़ा जो ना गलतफहमी हो गई मेनू दीदी कहंदे सीगे कि अपने बुटीक ते आओ मेनू लग्या कि शायद दीदी समझ गए हो तुसी नहीं नहीं अपना ही है बुटीक अपना ही है चलो जी चलो हुण तुहानूं दस ही दिंदे आ इह हैगे जी अपने गुरपाल कौर ते मानसा आए आपां मानसा आपां दीदी जी दे बुटीक ते आए आ इन्होंने मेनू फोन दे कहा कि अपने बुटीक ते आओ मैं कहा दीदी जो तुसी मेनू कहता कि अपने बुटीक ते आओ मैं तां फिर अपने बुटीक बनाउणा हां जी हां जी अपने बुटीक है जी ते जी आप अज ना तुहानू बहुत सोहने सोहने सूट दिखावांगे ते बुटीक दे उपर अज जिहड़े हुण दे मौसम दे सूट है वह जिहड़े अजकल दे ट्रेंडी सूट है वह उस तरह दे सूट जिहड़े तुहानू असीं दिखावांगे ते माफ करियो थोड़ा ना इह मानसा जिहड़ा तुहानू पता है कि आवाज जिहड़ी बाहरली आवाज व्हीकल्स दी बहुत आउंदी है थोड़ा इगनोर करन दी कोशिश करियो ते हुण आपां जिवें दीदी ने तुहानू दस ही दित्ता कि जी बुटीक दा नाम दीदी दे नाम ते ही आ गुरपाल बुटीक बुटीक दीदी ठीक है ना ओहदे विच हां जी हां अच्छा ठीक है जी गुरपाल बुटीक ते आपां हुण इन्हां दे नाल गल्लबात करांगे इह अपना दस्सणगे अच्छा खास गल तुहानू दस्सदी आं मैं जदों दीदी बुटीक ते आई मैं आ के ना इह कस्टमर अटेंड करी जांदे सीगे मैं जदों देखिआ मैं कहा वी दीदी ये तो नहीं है कि नवा काम है दीदी काफी एक्सपीरियंस है इस काम दे विच ते दीदी जी ने दसिया कि यह 21-22 साल तो जिहड़ा ऑलमोस्ट ये जिहड़ा काम कर रहे ने ते क्योंकि वह चीज होंदी है ना सूट देख के पता लग जाता आपां नूं इन्हां दे कोले जिहड़े कस्टमर है ना फॉरनर्स बहुत ज्यादा ने क्योंकि इन्हां नूं काफी तजर्बा है कि किस तरह कस्टमर नूं अटेंड करना है किस तरह नहीं मैं खुद आके जदों बैठी सीगी उदों मैं देखिया कि इन्हां कोले कस्टमर बहुत खड़े सीगे सो हुण आपां दीदी नाल गल करदे मैं नहीं ज्यादा भाषण देनी ते मैं तां थोड़ा जिहा ना सोच रही सी कि शुरू दे विच थोड़ा जिहा इदां जी मैं कहा चलो मैं भी दीदी 2 मिनट कह के वेख लवां वैसे ही तां बुटीक वाला काम है सौखा नहीं हुंदा इत्थे बंदे नूं चिपक के रहना पैंदा ते आपां थोड़े चिपकण वाले घटांगे दीदी ओह कस्टमर है ना भी मतलब जदों छोटी छोटी चीज कोई प्रॉब्लम आ गई है ना वो हां जी हैंडल करना बहुत औखा हो जाता हां जी हां जी सारा ये प्रॉब्लम भी आउंदियां ने जी काम दे विच आपां नूं ते वधिया भी लगदा जी जदों अपना काम दी कोई तारीफ करदा ना तारीफ कर बहुत वधिया लगदा तारीफ पहला तां जी अगले ने कहना कि आ चीज आ सिलाई सही नहीं हुई आ चीज हुई हां जी ओ गल तुहाडी सही है कि जो तारीफ करदा फिर ओ अगे तो मोटिवेट भी हुंदा होर वधिया काम करन लई बंदा हां जी चलो जी ये गल्लां मैं नहीं दसदी मैं दीप तों पुछांगी हुण दीदी सारे सूट भी दिखाउणगे नाल नाल सारा कुछ दसणगे ਤੁਸੀਂ ਤਾਂ ਮੈਂ ਗੁਰਪਾਲ ਬੁਟੀਕ ਤਾਂ ਕਹਿ ਦਿੱਤਾ ਕਿ ਤੁਸੀਂ ਹੁਣ ਨਾ ਐਡਰੈਸ ਵਗੈਰਾ ਤੁਹਾਨੂੰ ਅਸੀਂ ਦੇਵਾਂਗੇ ਤੇ ਦੀਦੀ ਪਹਿਲਾਂ ਵੀ ਦੱਸ ਦਈਏ ਕਿ ਬਾਅਦ ਚ ਹੀ ਦਸੀਏ ਆਪਾਂ ਨਹੀਂ ਕੋਈ ਗੱਲ ਨਹੀਂ ਪਹਿਲਾਂ ਦੱਸ ਦਿੰਦੇ ਪਹਿਲਾਂ ਵੀ ਦੱਸ ਦੋ ਤੁਸੀਂ ਆਪਾਂ ਫਿਰ ਬਾਅਦ ਚ ਵੀ ਦੱਸ ਦਵਾਂਗੇ ਹੁਣ ਵੀ ਦੱਸ ਦੋ ਇੱਕ ਵਾਰ ਹਾਂਜੀ ਆਪਣਾ ਦੀਦੀ ਤੁਸੀਂ ਉਰੇ ਖੜੇ ਹੋ ਜਾਓ ਮਾੜਾ ਜੀ ਹਾਂਜੀ ਹੁਣ ਦੱਸੋ ਹਾਂਜੀ ਆਪਣਾ ਐਡਰੈਸ ਹੈਗਾ ਜੀ ਗੁਰੂ ਰਾਮਦਾਸ ਮਾਰਗ ਨੀਅਰ ਸੀਪੀਆਈ ਆਫਿਸ ਹੈ ਤੇ ਆਪਣੇ ਵੀ ਤੁਸੀਂ ਇਧਰ ਯੂਨੀਅਨ ਬੈਂਕ ਤੇ ਐਸਬੀਆਈ ਬੈਂਕ ਦੇ ਵਿੱਚ ਜੇ ਗਏ ਆ ਤੇ ਵਿਚਾਲੀ ਜੇ ਆਇਆ दीदी अपां सारे सूट दिखाउणगे फ्रंट ते दीदी देख रहे हो ना ये वाला पहला दस दो सानू हां जी ये सूट जी अपना टिशू डायमंड टिशू से बनया होयागा ते इहदे उपर ब्रोकेट दा पैच लग्या होया कलर कॉम्बिनेशन भी बहुत प्यारा जी सारा दुपट्टे दे उपर
बहुत प्यारा कलर है दीदी ना विद दुपट्टा जी है ये कस्टमर दा ही ऑर्डर ते तैयार कीता जी अच्छा जी हां जी हां जी दीदी ये ओदा खोल के देख सकते हो थोड़ा हां जी हां जी वाओ दीदी बहुत सोहनी कढ़ाई कीती हुई है हां जी दीदी ये जड़ी कढ़ाई है ये किस तरह ए, मशीनी कढ़ाई है ना हां जी ये आरी मशीनी वर्क है जी अच्छा ठीक है हां जी हां ठीक है जी हां जी ये कस्टमर दा सूट है जी एदे नाल दे अपने कोले कस्टमर दा एक होल रेडी कीता पे फ्रोजी कलर च अच्छा जी वो भी ऑर्गेंजा है जी जयपुरी ऑर्गेंजा है अच्छा जी ये एक अपना पिंक कलर ते रेडी कीता पे ये पिंक कलर ते बने था अच्छा जी सेम वही चीज हां जी अच्छा फ्रंट फ्रंट ते हां जी बहुत सोहना लगता है जी हां जी आ देखो जी फ्रंट पैनल बनया हुआ है एदा भी कलर भी बहुत उठ रहा है हां जी दुपट्टा है जी एदा भी नाल दुपट्टे ते भी बूटी है और अच्छा कट वर्क की हुई है ठीक है जी हां जी ये देखो जी यही जॉर्जेट ते बनया हुआ है लाइना वाली जॉर्जेट है अच्छा जी हां जी ये भी फ्रंट है जी बनया हुआ है अच्छा जी सारे फ्रंट च ये वर्क है दे डार्क शेड बहुत वधिया लग बादला वर्क है नहीं जी बादला वर्क चलता था बहुत टाइम तो है अच्छा जी पर ये ट्रेंड पहला है नहीं सी हुन फिर ये ट्रेंड दे विच आया अच्छा ठीक है जी ये अपने कोले गला बनया है इदी बाजू बनी हुई है और सलवार भी बनी हुई है अच्छा हां जी ये सलवार ते काम है जी यही काम इदी बाजू ते ठीक है जी हां जी रॉयल ब्लू कलर जॉर्जेट है कलर बहुत प्यारा हां जी हां जी हां जी ये डार्क सूट जदों बनदे आ बनके बहुत सोहने लगन लग जांदे देखो जी फर्क है मतलब बहुत टाइम बहुत साल एक्सपीरियंस है ਉਹ ਫਿਰ ਸ਼ਾਪ ਤੇ ਜਿਵੇਂ ਹੁਣ ਇਹਨਾਂ ਦੇ ਕੋਲੇ ਸੂਟ ਬਹੁਤ ਸੋਹਣੇ ਸੋਹਣੇ ਪਏ ਆ ਰਾਇਲ ਕਲਰ ਹੈਗੇ ਆ ਹਾਂਜੀ ਆ ਦੇਖੋ ਜੀ ਇਹ ਟਿਸ਼ੂ ਤੇ ਬਣਿਆ ਹੈ ਇਹ ਵੀ ਕਸਟਮਰ ਦਾ ਸੂਟ ਇਹ ਵੀ ਸੂਟ ਮੈਨੂੰ ਬਹੁਤ ਵਧੀਆ ਲੱਗਿਆ ਜੀ ਇਹ ਕਲਰ ਬਹੁਤ ਪਿਆਰਾ ਹੈ ਔਰ ਫਰੰਟ ਦੇ ਉੱਪਰ ਸਾਰਾ ਇਸ ਤਰ੍ਹਾਂ ਦਾ ਕੰਮ ਕੀਤਾ ਹੈ ਜੀ ਜੀ ਇਹਦੀ ਸਲਵਾਰ ਤੇ ਵੀ ਆ ਔਰ ਬਾਜੂ ਤੇ ਵੀ ਕਾਫੀ ਕੰਮ ਹੈ ਇਹਦੇ ਤੇ ਜੀ ਹਾਂਜੀ ਔਰ ਆਰਗੈਂਜ਼ਾ ਦੁਪੱਟਾ ਦੇਖੋ ਲੇਸ ਨਾਲ ਫਿਨਿਸ਼ਿੰਗ ਕੀਤੀ ਹਾਂਜੀ ਲੇਸ ਬਹੁਤ ਪਿਆਰੀ ਆ ਆ ਬਹੁਤ ਚਲਦੀ ਹੈ ਲੇਸ ਹਾਂਜੀ ਆ ਫਰੰਟ ਕਿਹੜਾ ਸੀਗਾ ਫਰੰਟ ਆ ਸਾਂ ਹਾਂ ਫਰੰਟ ਹੈ ਜੀ ਨੈਕ ਆ ਗਈ ਜੀ ਹਾਂਜੀ
ਦਾ ਸੂਟ ਹੈ ਜੀ। ਹਾਂਜੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਜੀ ਇਸ ਵਰਕ ਦੀ ਬਹੁਤ ਡਿਮਾਂਡ ਹੈ ਜੀ ਮੇਰੇ ਕੋਲ ਜੀ, ਔਰ ਇਹ ਕਸਟਮਰ ਨੂੰ ਰੀਜ਼ਨੇਬਲ ਰੇਟ ਦੇ ਵਿੱਚ ਵੀ ਮਿਲ ਜਾਂਦਾ। ਆਹ ਦੇਖੋ ਦੁਪੱਟੇ ਦੇ ਉੱਪਰ ਕੱਟ ਵਰਕ ਹੈ ਜੀ। ਤੇ ਇਹ ਸੂਟ ਬਹੁਤ ਸੋਹਣਾ ਵਰਕ ਹੋ ਕੇ ਸਟਿਚ ਹੋਣ ਤੋਂ ਬਾਅਦ ਬਹੁਤ ਪਿਆਰਾ ਲੱਗਦਾ। ਬਲੈਕ ਕਲਰ ਹੈ ਜੀ, ਆਲਮੋਸਟ ਵਧੀਆ ਹੀ ਲੱਗਦਾ ਜਦੋਂ ਬਣਦਾ ਸਟਿਚ ਹੁੰਦਾ। ਇਹ ਦੇਖੋ ਜੀ ਇਹ ਟਿਸ਼ੂ ਸਟਫ ਹੈ ਔਰ ਹੈਂਡ ਵਰਕ ਦਾ ਵਰਕ ਹੈ ਜੀ। ਕਲਰ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਹਾਂਜੀ ਕਲਰ ਮੈਨੂੰ ਤਾਂ ਮਤਲਬ ਇਹ ਨਹੀਂ ਕਿ ਮੈਂ ਜਾਣ ਕੇ, ਆਲਮੋਸਟ ਸਾਰੇ ਸੂਟਸ ਦੇ ਕਲਰ ਵਧੀਆ ਨੇ। ਹਾਂਜੀ ਇਹ ਦੇਖੋ ਘੇਰੇ ਤੇ। ਅੱਛਾ ਅਗਲੀ ਗੱਲ ਹੈ ਕਿ ਮੈਚਿੰਗ ਬਹੁਤ ਵਧੀਆ ਹੁੰਦੀ ਹੈ ਸਾਰਿਆਂ ਦੀ, ਕਿ ਕਢਾਈ ਦਾ ਕਿਸ ਤਰ੍ਹਾਂ ਦਾ ਕਲਰ ਉਹ ਮੈਚ ਕਰਦਾ ਸਾਰਾ। ਹਾਂਜੀ ਸਾਰਾ ਦੱਸ ਕੇ ਜੀ ਕਾਰੀਗਰ ਨੂੰ ਆਪ ਕਰਵਾਈਦਾ ਜੀ। ਇੱਕ ਯੂਨੀਕਨੈਸ ਜੀ ਹੈਗੀ ਆ, ਦੇਖੋ ਜੀ ਆਹ ਕਲਰ ਕਿੰਨਾ ਪਿਆਰਾ ਗਾ। ਹਾਂਜੀ ਕਲਰ ਕੰਬੀਨੇਸ਼ਨ ਕਰਕੇ ਹੀ ਮੇਰੇ ਕੋਲ ਬਹੁਤ ਜ਼ਿਆਦਾ ਕਸਟਮਰ ਜੁੜੇ ਹੋਏ ਆ। ਹਾਂਜੀ ਕਸਟਮਰ ਕਹਿੰਦੇ ਜੀ ਤੁਹਾਡਾ ਕਲਰ ਕੰਬੀਨੇਸ਼ਨ ਕਰਕੇ ਹੀ ਅਸੀਂ ਆਉਂਦੇ ਹਾਂ। ਹਾਂਜੀ ਇਹ ਚੀਜ਼ ਅੱਜ ਕੱਲ ਜ਼ਿਆਦਾ ਦੇਖੀ ਜਾਂਦੀ ਹੈ ਜੀ। ਇਹ ਪੇਂਟ ਹੈ ਜੀ। ਇਹ ਹੈਗਾ ਪੇਂਟ। ਹਾਂਜੀ ਇਹ ਪੇਂਟ ਪੇਂਟ ਕੀਤਾ ਹੋਇਆ ਜੀ। ਇਹ ਡਰੈਸ ਤਿਆਰ ਕਰਨੀ ਹੈ ਜੀ ਅਸੀਂ ਕਿਸੇ ਦੀ। ਅੱਛਾ ਅੱਛਾ ਠੀਕ ਹੈ ਜੀ, ਬਾਹਰ ਭੇਜਣੀ ਹੈ ਡਰੈਸ ਤਿਆਰ ਕਰਨੀ। ਠੀਕ ਹੈ ਜੀ। ਹਾਂਜੀ ਤੁਸੀਂ ਦੇਖੋ ਜੀ ਇਹ ਮੈਜੈਂਟਾ ਕਲਰ ਦਾ ਸੂਟ ਦੇਖੋ। ਇਹ ਵੀ ਬਹੁਤ ਪਿਆਰਾ ਜੀ, ਆਰੀ ਦਾ ਵਰਕ ਹੈ ਜੀ। ਮੈਜੈਂਟਾ ਕਲਰ ਹੈ, ਬਹੁਤ ਸੋਹਣਾ ਰਾਣੀ ਸ਼ੇਡ ਹੈ ਜੀ। ਵਾਹ ਬਹੁਤ ਸੋਹਣਾ ਲੱਗਦਾ। ਹਾਂਜੀ ਇਹ ਦੇਖੋ ਕਿੰਨਾ ਪਿਆਰਾ। ਵਾਓ ਹਾਂਜੀ ਇਹਨਾਂ ਦਾ ਰੇਟ ਵੀ ਕੋਈ ਜੇ ਆਪਾਂ ਜਾਰਜਟ ਤੇ ਤਿਆਰ ਕਰਾਉਂਦੇ ਆ ਕੋਈ ਰੇਟ ਜ਼ਿਆਦਾ ਨਹੀਂ ਹੁੰਦਾ ਜੀ ਇਹਨਾਂ ਦੇ, ਨਾਰਮਲ ਜੇ ਰੇਟ ਹੁੰਦੇ ਨੇ। ਵਿਦਆਊਟ ਦੁਪੱਟਾ ਇਹ ਆਪਾਂ ਨੂੰ 2000 ਤੱਕ ਬਣ ਜਾਂਦੇ ਨੇ ਜੀ। ਅੱਛਾ ਜੀ ਹਾਂਜੀ ਹਾਂਜੀ ਵਧੀਆ ਫਿਰ ਤਾਂ ਮਤਲਬ ਜੇ ਆਪਾਂ ਕਹੀਏ ਜੀ ਸੂਟ ਬਣ ਜਾਂਦਾ। ਇਹ ਦੇਖੋ ਜੀ ਇਹ ਵੀ ਜਾਰਜਟ ਦਾ ਹੈਗਾ, ਇਹ ਨੈਕ ਬਣਿਆ ਹੋਇਆ ਇਹਦਾ, ਕਲਰ ਵੀ ਬਹੁਤ ਸੋਹਣਾ ਜੀ। ਹਾਂਜੀ ਇਹ ਵੀ ਆਪਣਾ ਆਰਡਰ ਤੇ ਤਿਆਰ ਕੀਤਾ ਹੋਇਆ ਜੀ। ਅੱਛਾ ਜੀ ਇਹਦੀ ਬਾਜੂ ਵੀ ਮੈਂ ਤੁਹਾਨੂੰ ਦਿਖਾਉਣੀ ਹੈ। ਹਾਂਜੀ ਦੇਖੋ ਜੀ ਨੈਕ ਇਹਦਾ ਹੋ ਗਿਆ ਜੀ, ਔਰ ਇਹ ਵਾਲੀ ਇਹਦੀ ਸਾਈਡ ਤੇ ਬਾਜੂ ਹੈ। ਇਹ ਦੋਨੋਂ ਬਾਜੂ ਬਣੀ ਹੋਈ ਆ, ਆਹ ਵਾਲੀ ਬਾਜੂ ਆਹ ਵਾਲੀ ਤੇ ਆਹ ਵਾਲੀ ਨੀਚੇ ਵਾਲੀ ਬਾਜੂ। ਅੱਛਾ ਜੀ ਔਰ ਇਹਦੀ ਸਲਵਾਰ ਤੇ ਵੀ ਕੰਮ ਹੈ, ਇਹ ਵਾਲਾ ਕੰਮ ਇਹਦੀ ਸਲਵਾਰ ਤੇ ਵੀ ਬਣਿਆ ਹੋਇਆ। ਅੱਛਾ ਸੇਮ ਇਦਾਂ ਹੀ। ਹਾਂਜੀ ਹਾਂਜੀ ਠੀਕ। ਬਾਹਰ ਜਾਣਾ ਜੀ ਸੂਟ ਆਪਣਾ। ਅੱਛਾ ਜੀ ਹਾਂਜੀ ਜਾਰਜਟ ਦਾ ਕੱਪੜਾ। ਹਾਂਜੀ ਜਾਰਜਟ ਦਾ ਸਟਫ। ਤੁਸੀਂ ਇਹਨਾਂ ਦਾ ਨੰਬਰ ਫਟਾਫਟ ਨੋਟ ਕਰੋ ਜੀ, ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ ਇੱਥੇ। ਇਹਨੂੰ ਪਿੱਟਾ ਵਰਕ ਕਹਿੰਦੇ ਆ ਜੀ, ਆ ਦੇਖੋ ਕਲੋਜ਼ ਹੋ ਕੇ ਪਤਾ ਲੱਗਦਾ। ਪਹਿਲਾਂ ਤੁਸੀਂ ਇਹ ਟਾਈ ਡਾਈ ਜਿਹੜਾ ਤੁਸੀਂ ਦੱਸਿਆ ਕਿ ਕਰਵਾ ਕੇ ਫੇਰ ਕੰਮ ਕਰਵਾਇਆ। ਇਹ ਦੀਦੀ ਜਿਹੜਾ ਤੁਸੀਂ ਇਹ ਕਰਦੇ ਹੋ ਹਨਾ, ਮਤਲਬ ਇਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸ ਦਿਖਾਉਂਦੇ ਆ ਕਿ ਡਿਜ਼ਾਈਨ ਸੂਟ ਉਸ ਤਰ੍ਹਾਂ ਦਿਖਾਉਂਦੇ ਆ ਜਾਂ ਇਹਦੀ ਮਤਲਬ ਤੁਸੀਂ ਆਪਣੇ। ਹਾਂਜੀ ਬਸ ਅਸੀਂ ਵੀ ਜਿਵੇਂ ਇਸ ਤਰ੍ਹਾਂ ਦੀ ਚੀਜ਼ ਇਸ ਤਰ੍ਹਾਂ ਸੂਟ ਚਾਹੀਦਾ। ਹਾਂਜੀ ਕਸਟਮਰ ਜਿਵੇਂ ਕਹਿ ਦਿੰਦਾ ਉਸੇ ਤਰ੍ਹਾਂ ਉਸੇ ਦੀ ਡਿਮਾਂਡ ਤੇ ਤਿਆਰ ਕਰ ਦਿੰਦੇ ਆ ਜੀ ਆਪਾਂ। ਮਤਲਬ ਜੇ ਤੁਹਾਨੂੰ ਆ ਕੇ ਹੁਣ ਇਹਨਾਂ ਨੇ ਤੁਹਾਨੂੰ ਫੋਟੋ ਦਿਖਾਈ ਸੀ ਜਾਂ ਫਿਰ ਕਿਵੇਂ? ਨਹੀਂ ਇਹ ਮੈਂ ਆਪਣੇ ਕੋਲੋਂ ਫੋਟੋ ਦਿਖਾਈ ਸੀਗੀ ਉਹਨਾਂ ਨੂੰ। ਅੱਛਾ ਕੁਛ ਡਿਜ਼ਾਈਨ ਉਹਨਾਂ ਨੇ ਮੈਨੂੰ ਆਪਦੇ ਭੇਜੇ ਸੀਗੇ ਠੀਕ ਹੈ ਜੀ, ਇਸ ਤਰ੍ਹਾਂ ਦੇ ਤਿਆਰ ਕਰਵਾਉਣੇ ਆ ਠੀਕ ਹੈ ਜੀ, ਕੁਛ ਡਿਜ਼ਾਈਨ ਉਹਨਾਂ ਨੇ ਮੇਰੇ ਕੋਲੋਂ ਸਿਲੈਕਟ ਕੀਤੇ ਸੀ। ਅੱਛਾ ਜੀ ਇਹ ਕੰਮ ਇਹਦੀ ਸਲਵਾਰ ਤੇ ਵੀ ਬਣਿਆ ਹੋਇਆ ਜੀ, ਔਰ ਇਹਦਾ ਦੁਪੱਟਾ ਵੀ ਬਣਿਆ ਹੋਇਆ। ਇਹ ਦੇਖੋ ਜੀ ਇਹ ਸਲਵਾਰ ਹੈ ਜੀ, ਇਹ ਸਲਵਾਰ ਤੇ ਵਰਕ ਹੈ। ਅੱਛਾ ਜੀ ਹਾਂਜੀ ਔਰ ਦੁਪੱਟੇ ਵੀ ਇਹਦਾ ਟਾਈ ਡਾਈ ਕਰਕੇ ਤੇ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਬੂਟੀ ਪਾਈ ਹੋਈ ਹੈ ਦੁਪੱਟੇ ਚ ਸਾਰੇ ਚ ਜੀ। ਹਾਂਜੀ ਆ ਦੀਦੀ ਮੈਨੂੰ ਤਾਂ ਇਹ ਬਹੁਤ ਪਿਆਰਾ ਲੱਗਿਆ, ਮੈਂ ਲੈ ਕੇ ਦੇਖ ਸਕਦੀ ਹਾਂ? ਹਾਂਜੀ ਹਾਂਜੀ ਜ਼ਰੂਰ ਜੀ, ਸੱਚੀ ਦੱਸਾਂ ਦੀਦੀ ਮੈਨੂੰ ਇਹ ਕਲਰ ਬਹੁਤ ਵਧੀਆ ਲੱਗਾ। ਹਾਂਜੀ ਕਲਰ ਹੀ ਬਹੁਤ ਪਿਆਰਾ ਜਿਹਾ ਕਲਰ ਕਲਰ ਦਾ ਸੂਟ ਹੈ ਵੀ ਆ। ਹਾਂਜੀ ਉਹੀ ਕਲਰ ਮੈਨੂੰ ਵਧੀਆ ਲੱਗਿਆ ਇਹ। ਹਾਂਜੀ ਇਹ ਵਰਤਾਂ ਵਾਸਤੇ ਤਿਆਰ ਕੀਤਾ ਜੀ ਆਪਾਂ ਸੂਟ। ਹਾਂਜੀ ਲਓ ਜੀ ਹੁਣ ਵਰਤਾਂ ਦਾ ਕਰਕੇ ਤੁਹਾਨੂੰ ਦੱਸ ਦਈਏ ਤੁਸੀਂ ਛੇਤੀ ਛੇਤੀ। ਹਾਂਜੀ ਲਓ ਜੀ
ਦੀਦੀ ਵਧੀਆ ਲੱਗਦਾ? ਹਾਂਜੀ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅੱਛਾ ਮੈਂ ਪਤਾ ਕਿਉਂ ਲੈ ਕੇ ਵੇਖਦੀ ਹੁੰਦੀ ਹਾਂ ਜੀ, ਹਾਂਜੀ ਮੈਂ ਕਿਹਾ ਮੈਂ ਆਪਣੇ ਟਾਈਮ ਤੇ ਸੂਟ ਫਿਰ ਓਦਾਂ ਦੇ ਕਲਰ ਦੇ ਬਣਵਾਵਾਂਗੀ ਦੀਦੀ ਤੋਂ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਪਿਆਰਾ, ਠੀਕ ਹੈ। ਐਂਡ ਮੈਨੂੰ ਇਹਦੀ ਵੀ ਉੱਪਰ ਜਿਹੜੀ ਦੀਦੀ ਇਹ ਕਰੀ ਹੋਈ ਨਾ ਤੁਸੀਂ, ਇਹ ਕਿਹੜੀ ਆਂਦੀ ਜਿਹੜੀ? ਹਾਂਜੀ ਇਹ ਆਪਣੇ ਕੋਲੇ ਨਾ ਇੱਕ ਤਾਂ ਆਰੀ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ, ਇੱਕ ਪਿੱਟੇ ਦਾ ਕੰਮ ਕੀਤਾ ਹੋਇਆ ਔਰ ਮਸ਼ੀਨੀ ਕੰਮ ਵੀ ਕੀਤਾ ਹੋਇਆ ਹੈ ਇਸ ਤੇ। ਹਾਂਜੀ ਸੂਟ ਦੇ ਵਿੱਚ ਹੈ ਜਿਹੜਾ, ਬਹੁਤ ਪਿਆਰੀ ਲੱਗੀ ਜੀ। ਹਾਂਜੀ ਜਿਹੜੀ ਬੂਟੀ ਜੀ ਬਣਾਈ ਹੈ ਨਾ ਇਹ ਮੈਨੂੰ ਡਿਜ਼ਾਈਨ ਇਹਦਾ ਦੇਖੋ ਵਿੱਚ ਜਿਹੜਾ ਆਖਦਾ ਹੈ ਉਹ ਬੜਾ ਸੋਹਣਾ ਲੱਗਿਆ। ਹਾਂਜੀ ਹਾਂਜੀ, ਮਤਲਬ ਵਿੱਚ ਜਿਹੜਾ ਆ ਰਿਹਾ, ਠੀਕ ਹੈ ਜੀ। ਥੋੜਾ ਕਲਰ ਦਾ ਤੁਹਾਨੂੰ ਲੱਗ ਸਕਦਾ ਕਿਉਂਕਿ ਕੈਮਰੇ ਦੇ ਵਿੱਚ ਨਾ ਕਲਰ ਥੋੜਾ ਚੇਂਜ ਹੋ ਜਾਂਦਾ। ਅੱਛਾ ਇਹ ਵਾਲੀ ਬਾਜੂ, ਠੀਕ ਹੈ ਜੀ। ਵਾਈਟ ਸਟਫ ਲੈ ਕੇ ਨਾ ਪਿਓਰ ਕਰੇਬ ਇਹਨੂੰ ਡਾਈ ਕਰਵਾ ਕੇ ਫਿਰ ਇਹਦੇ ਤੇ ਵਰਕ ਕੀਤਾ ਜੀ ਆਪਾਂ। ਠੀਕ ਹੈ ਜੀ, ਇਹ ਤੁਸੀਂ ਡਾਈ ਖੁਦ ਕਰਵਾਉਂਦੇ ਹੋ ਜਾਂ ਖੁਦ ਕਰਵਾ ਕੇ ਦੇ ਦਿੰਦੇ ਜੀ? ਹਾਂਜੀ ਹਾਂਜੀ, ਕਸਟਮਰ ਵੀ ਕਰਵਾ ਕੇ ਦੇ ਜਾਂਦਾ ਜੀ, ਕਈ ਵਾਰ ਖੁਦ ਕਰਵਾ ਲੈਂਦੇ। ਹਾਂਜੀ ਖੁਦ ਵੀ ਕਰ ਦਿੰਦੇ ਜੀ। ਠੀਕ ਹੈ, ਇਹ ਵੀ ਬਹੁਤ ਪਿਆਰੀ ਚੀਜ਼ ਹੈ। ਹਾਂਜੀ ਇਹ ਵੀ ਟਾਈ ਡਾਈ ਦਾ ਸਟਫ ਹੈ ਜੀ। ਅੱਛਾ ਜੀ, ਇਹ ਆਪਾਂ ਐਸੇ ਤਰ੍ਹਾਂ ਹੀ ਪਰਚੇਜ਼ ਕੀਤਾ ਸੀਗਾ। ਅੱਛਾ ਜੀ, ਦੇਖੋ ਜੀ ਕਿੰਨੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਦੀਦੀ ਕੋਲ ਇੱਥੇ ਹੈਗੇ ਨੇ। ਤੇ ਦੁਕਾਨ ਦੀਦੀ ਤੁਸੀਂ ਬੜੀ ਲੁਕੋਈ ਹੋਈ ਹੈ ਇੱਥੇ। ਨਵਾਂ ਕੰਮ ਆਪਾਂ ਇਸ ਤਰ੍ਹਾਂ ਦੀ ਲੋਕੇਸ਼ਨ ਤੇ ਰੱਖਦੇ ਆ, ਦੀਦੀ ਕਹਿੰਦੇ ਸਾਡੇ ਕਸਟਮਰ ਜਿਹੜੇ ਆਣਾ ਇੱਥੇ ਹੀ ਆ ਜਾਂਦੇ ਨੇ। ਸਾਨੂੰ ਲੱਭ ਲੈਂਦੇ ਜੀ। ਨਹੀਂ ਦੀਦੀ ਨਵੇਂ ਬੰਦੇ ਕਿੱਥੋਂ ਆਉਣਗੇ ਫਿਰ, ਹੈ ਨਵੇਂ ਨੂੰ ਤਾਂ ਬੜਾ ਔਖਾ ਹੁੰਦਾ। ਨਹੀਂ ਜੀ ਆਪਾਂ ਐਡਰੈਸ ਦੱਸਾਂਗੇ ਜੀ ਜਿੰਨਾ। ਬਸ ਹੁਣ ਤੁਸੀਂ ਬਿਲਕੁਲ ਬਿਲਕੁਲ ਦੀਦੀ ਬਿਲਕੁਲ, ਆ ਦੇਖੋ ਜੀ ਦੀਦੀ ਆ ਕਿੰਨਾ ਸੋਹਣਾ ਸੂਟ ਦਿਖਾ ਰਹੇ ਨੇ। ਹਾਂਜੀ ਇਹ ਦੇਖੋ ਨੈਕ ਬਣਿਆ, ਕਿੰਨਾ ਪਿਆਰੀ ਚੀਜ਼ ਆ। ਇਹ ਵੀ ਪਿੱਟਾ ਵਰਕ ਹੈ ਜੀ, ਪਿੱਟਾ ਔਰ ਮਸ਼ੀਨ ਦਾ ਇਕੱਠਾ ਕੀਤਾ ਹੋਇਆ। ਔਰ ਦੀਦੀ ਇਹ ਤਾਂ ਕਲਰ ਕੈਮਰੇ ਚ ਵੀ ਬਹੁਤ ਸੋਹਣਾ ਲੱਗਦਾ, ਜਿੰਨਾ ਸੋਹਣਾ ਬਾਹਰ ਲੱਗ ਰਿਹਾ ਉਨਾ ਹੀ ਸੋਹਣਾ ਕੈਮਰੇ ਚ ਲੱਗ ਰਿਹਾ। ਪਿੱਟਾ ਵਰਕ ਹੈ ਦੇਖੋ, ਆਹ ਚੀਜ਼ ਕਿੰਨੀ ਪਿਆਰੀ ਲੱਗ ਰਹੀ ਹੈ, ਆਹ ਜਿਹੜੀ ਚੀਜ਼ ਹੈ ਨਾ ਇੱਥੇ ਗਲੇ ਤੇ ਕੀਤੀ ਹੋਈ ਦੇਖੋ, ਮੈਨੂੰ ਆਹ ਡਿਜ਼ਾਈਨਿੰਗ ਬਹੁਤ ਵਧੀਆ ਲੱਗੀ ਹੈ ਜੀ। ਬਾਕੀ ਮੈਂ ਕਸਟਮਰ ਨੂੰ ਦੱਸਣਾ ਚਾਹੁੰਦੀ ਆ ਜੀ, ਮੈਂ ਕੰਮ ਹੈ ਜਿਹੜਾ ਉਹ ਹਰ ਇੱਕ ਦਾ ਟਾਈਮ ਸਿਰ ਹੀ ਦਿੰਦੀ ਆ ਜੀ। ਹਾਂਜੀ ਜੀ, ਮੇਨ ਜਿਹੜੀ ਫਿਨਿਸ਼ਿੰਗ ਨਾਲ ਵੀ ਦਿੰਦੀ ਆ। ਹਣਾ ਜੀ ਜੀ, ਕੋਸ਼ਿਸ਼ ਇਹੀ ਹੁੰਦੀ ਹੈ ਵੀ ਟਾਈਮ ਤੋਂ ਪਹਿਲਾਂ ਹੀ ਆਪਾਂ ਵੀ ਆਰਡਰ ਦੇਈਏ, ਖੱਜਲ ਖੁਆਰੀ ਜੀ ਨਹੀਂ ਹੁੰਦੀ ਕਸਟਮਰ ਨੂੰ, ਕੋਈ ਖੱਜਲ ਖੁਆਰੀ ਨਹੀਂ ਹੁੰਦੀ, ਕੰਮ ਨੀਟ ਐਂਡ ਕਲੀਨ ਹੁੰਦਾ ਜੀ ਪੂਰਾ ਆਪਣਾ ਜੀ। ਹਾਂਜੀ, ਜੇ ਕਈ ਵਾਰੀ ਕਸਟਮਰ ਕੋਲੋਂ ਨਹੀਂ ਵੀ ਛੇਤੀ ਚਾਹੀਦਾ ਹੁੰਦਾ ਤਾਂ ਮੈਂ ਖੁਦ ਵੀ ਵਰਕ ਕਰਦੀ ਆ ਜੀ। ਠੀਕ ਹੈ ਜੀ, ਖੁਦ ਵੀ ਤਿਆਰ ਕਰਕੇ ਦੇ ਸਕਦੀ ਹੁੰਦੀ ਆ ਜੀ। ਹਾਂਜੀ, ਲੇਟ ਨਹੀਂ ਕਰਦੇ ਜੀ ਬਿਲਕੁਲ ਵੀ ਕਿਸੇ ਦਾ ਵੀ ਕੰਮ ਆਪਾਂ, ਜਿਹੜੀ ਕਿ ਏਦਾਂ ਹੁੰਦਾ ਕਿ ਮਤਲਬ ਆਪਾਂ ਟਾਈਮ ਬੰਨ ਦਿੰਨੇ ਆ ਪਰ ਉਹ ਟਾਈਮ ਤੇ ਆਪਣੇ ਤੋਂ ਕੱਪੜਾ ਤਿਆਰ ਨਹੀਂ ਹੁੰਦਾ ਸੂਟ, ਵੀ ਉਹ ਸ਼ਿਕਾਇਤ ਅੱਜ ਕੱਲ੍ਹ ਜ਼ਿਆਦਾ ਆ ਜਾਂਦੀ ਹੈ ਨਾ ਜੀ, ਉਹ ਨਹੀਂ ਆਉਂਦੀ ਆਪਣੇ ਇੱਥੇ। ਸਲਵਾਰ ਹੁੰਦੀ ਹੈ ਔਰ ਫਰੰਟ ਆ ਗਿਆ ਔਰ ਦੁਪੱਟਾ ਵੀ ਹੈਗਾ ਜੀ। ਇਹਨੂੰ ਬਲੌਕ ਪੇਂਟ ਕਹਿੰਦੇ ਦੀਦੀ, ਬਲੌਕ ਪੇਂਟ ਕਿਉਂ ਕਹਿੰਦੇ ਇਹਨੂੰ, ਮਤਲਬ ਉਹਦਾ ਇਹ ਨਾ ਸਾਂਚੇ ਆਉਂਦੇ ਹੁੰਦੇ ਆ ਜੀ। ਅੱਛਾ ਹਾਂਜੀ, ਉਹ ਉਹਨਾਂ ਦੇ ਕਲਰ ਲਗਾ ਕੇ ਫਿਰ ਉਹਨਾਂ ਨਾਲ ਤਿਆਰ ਕਰਦੇ। ਓਕੇ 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 ਓਕੇ। ਇੱਕ ਤੁਸੀਂ ਇਹ ਚੀਜ਼ ਦੇਖੋ ਜੀ, ਇਹ ਪ੍ਰਿੰਟਿੰਗ ਵੱਜ ਰਹੀ ਹੈ ਪਰ ਇਹ ਹੈ ਪੇਂਟ ਹੀ ਇਹ। ਅੱਛਾ, ਇਹ ਵੀ ਸਾਡੇ ਕੋਲ ਰੈਡੀ ਹੋ ਕੇ ਆ ਰਹੇ ਨੇ ਜੀ ਸੂਟ। ਅੱਛਾ ਜੀ, ਹਾਂਜੀ ਦੀਦੀ ਸਟਫ ਬਹੁਤ ਵਧੀਆ, ਬੜਾ ਹੀ ਸੌਫਟ ਹੈ। ਹਾਂਜੀ ਲਾਈਟ ਪਿੰਕ ਕਲਰ ਹੈ ਜੀ। ਬਹੁਤ ਪਿਆਰਾ ਕਲਰ, ਇਹ ਟੈਬੀ ਦਾ ਦੁਪੱਟਾ ਤਿਆਰ ਹੈ ਜੀ।
ਤੁਸੀਂ ਇਹ ਵੀ ਨੋਟ ਕਰੋ ਜੀ, ਦੇਖੋ ਆਮ ਤਾਂ ਆਪਾਂ ਨੂੰ ਕੱਲਾ ਉੱਪਰ ਪੇਂਟ ਕੀਤਾ ਮਿਲਦਾ, ਪਰ ਆਹ ਦੇਖੋ ਇਹਦੇ ਵਿੱਚ ਨੀਚੇ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ। ਹਾਂਜੀ ਹਾਂਜੀ, ਆਹ ਥੋੜਾ ਥੋੜਾ ਬੇਸ ਹੈ ਨਾ, ਉਹਦੇ ਫਿਨਿਸ਼ਿੰਗ ਹੈ। ਹਾਂਜੀ, ਸਲਵਾਰ ਤੇ ਫਿਨਿਸ਼ਿੰਗ ਨਹੀਂ ਹੈਗੀ ਗੀ, ਸਲਵਾਰ ਤੁਹਾਨੂੰ ਪਲੇਨ ਮਿਲੂਗੀ। ਅੱਛਾ ਜੀ, ਆਹ ਦੇਖੋ ਜੀ ਇਹ ਪਲੇਨ ਮਿਲੂਗੀ ਪਲੇਨ, ਬਟ ਜਿਹੜਾ ਸ਼ਰਟ ਹੈ ਉਹਦੇ ਉੱਪਰ ਨੀਚੇ ਆਹ ਦੇ ਕੇ ਬੇਸ ਦੇ ਕੇ ਫਿਰ ਉਹਦੇ ਉੱਪਰ ਪੇਂਟ। ਇਹ ਜਿਹੜਾ ਸਟਫ ਹੈ ਟੈਬੀ ਦਾ ਕਿਹਾ ਜਾਂਦਾ ਜੀ? ਹਾਂਜੀ, ਟੈਬੀ ਸਟਫ ਬਹੁਤ ਵਧੀਆ ਹੁੰਦਾ ਜੀ, ਲੜਕੀਆਂ ਮੋਸਟਲੀ ਇਹ ਲੈਂਦੀਆਂ ਨੇ ਗੀਆਂ। ਅੱਛਾ ਜੀ, ਔਰਗੈਂਜ਼ਾ ਲੈਂਦੀਆਂ ਨੇ ਲੜਕੀਆਂ, ਤੇ ਬਾਕੀ ਦੁਪੱਟਿਆਂ ਦੀ ਸਟਫ ਤਾਂ ਜੋ ਵੀ ਤੁਸੀਂ ਕਹਿੰਦੇ ਹੋ ਆਪਾਂ ਹਰ ਤਰ੍ਹਾਂ ਦੇ ਲਗਾ ਦਿੰਦੇ, ਪਿਓਰ ਦੇ ਵੀ ਹੈ ਜੀ ਆਪਣੇ ਕੋਲ, ਸੈਮੀ ਵੀ ਹੈਗੇ ਨੇ। ਸੋ ਇਹ ਸੀ ਜੀ ਇਸ ਵੀਡੀਓ ਦਾ ਪਹਿਲਾ ਪਾਰਟ, ਇਹ ਸੂਟ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ। ਸੈਕਿੰਡ ਪਾਰਟ ਵੀ ਆਵੇਗਾ, ਉਹ ਵੀ ਜ਼ਰੂਰ ਵੇਖਣਾ, ਉਸਦੇ ਵਿੱਚ ਇੰਨੇ ਹੀ ਸੋਹਣੇ ਸੂਟ ਹੋਰ ਦਿਖਾਏ ਨੇ, ਬਹੁਤ ਲੰਬੀ ਵੀਡੀਓ ਬਣਦੀ ਸੀ। ਸੋ ਮਿਲਦੇ ਹਾਂ ਜੀ ਗੁਰਪਾਲ ਬੁਟੀਕ ਦੇ ਨੈਕਸਟ ਪਾਰਟ ਦੇ ਵਿੱਚ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਨਹੀਂ ਭੁੱਲਣਾ। ਵੈਸੇ ਤਾਂ ਆਪਾਂ ਬਹੁਤ ਘੱਟ ਕਹਿੰਦੇ ਹਾਂ, ਪਰ ਚਲੋ ਮੈਂ ਇੱਕ ਵਾਰੀ ਕਹਿ ਕੇ ਤੁਹਾਨੂੰ ਯਾਦ ਕਰਵਾ ਦਿੰਦੀ ਹਾਂ। ਫਿਰ ਵੀ ਤੁਹਾਨੂੰ ਸਾਰਿਆਂ ਨੂੰ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੀ ਹੈਪੀ, ਬੀ ਪੋਜ਼ੀਟਿਵ।